ਸਰੇ ਕੀ ਅਫਸਾਨਾ ਪਾਈ ਨਹਿਰੀ ਲਿਖਾਰੀ ਹਬੀਬ ਮੋਹਣੇ ਸੈਂਦੀ ਅਲਾ ਦੇ ਵਿੱਚ ਪ੍ਰੋਡਿਊਸਡ ਬਾਈ ਸਰੇ ਕੀ ਰੀਤ ਕਾਲੀ ਸ਼ਮੂਰ ਰਾਤ ਤਾਰਿਆਂ ਦੀ ਛਾਂ ਵਿੱਚ ਟੁੱਕਦੀ ਪਈ ਹਈ ਨਹਿਰ ਦਾ ਰਖਾ ਮੀਵਾ ਖਾਨ ਆਪਣੇ ਖਟੜੇ ਤੇ ਦਿਗਰਾ ਪਿਆ ਹਾ ਨਿੰਦਰ ਕੋਲ ਹੁੰਦੀਆਂ ਅੱਖੀਆਂ ਨੂੰ ਟੁਈਂਦੀਆਂ ਪਈਆਂ ਹਨ ਪਰਮਚਾਰ ਬੁਸਮਣ ਦੀ ਮੋਕਲ ਨਾਂਨ ਪੈ ਦੇਂਦੇ ਜਿੱਥਾ ਮੀਵੇ ਖਾਨ ਦੀ ਡਿਊਟੀ ਆਈ ਉਥਾ ਨਹਿਰ ਪਾਣੀ ਹਿਸਿਆਂ ਵਿੱਚ ਤਕਸੀਮ ਥੀਂਦੀ ਪਈ ਹਈ ਹਰ ਵੇਲੇ ਪਾਣੀ ਦੀਆਂ ਨਿਕੜੀਆਂ ਨਿਕੜੀਆਂ ਆਪਸ਼ਾਰਾ ਸਰਕਾਰ ਮਚਈ ਖੜੀਆਂ ਹੁੰਦੀਆਂ ਹਨ ਪਰ ਇਹ ਸਰਕਾਰ ਮੇਵੇ ਖਾਨ ਨੂੰ ਭੇੜਾ ਨਹੀਂ ਲੱਗਦਾ ਬਲਕਿ ਰਾਤ ਵੇਲੇ ਇਹ ਸਰਕਾਰ ਲੋਲੀ ਦਾ ਕੰਮ ਕਰੇਂਦਾ ਹਈ ਹਫਤੇ ਬਾਅਦ ਛੁੱਟੀ گزارਣ ਆਪਣੇ ਘਰ ਵੇਂਦਾ ਹ ਤਾਂ ਵੱਲ ਨਹਿਰ ਦੀ ਲੋਲੀ ਦੀ ਗેર ਮੌਜੂਦਗੀ ਚ ਉਹ ਕੋ ਚੰਗੇ ਲਾਜ਼ੇ ਤੈ ਨਿੰਦਰ ਨਹੀਂ ਆਂਦੀ ਕਾਲੀ ਰਾਤ ਕੋਈ ਕਦਮ ਟੁਰਦੀ ਪਈ ਹਈ ਪਾਣੀ ਦੇ ਪੰਜਰ ਨੇ ਮੇਰੇ ਕੋ ਲੋਲੀ ਦੇੰਦੇ ਪਏ ਹਨ ਜਲ ਤਰੰਗ ਦੀ ਸੁਰ ਵਿੱਚ ਥੋਲੀ ਤਬਦੀਲੀ ਆਈ ਜਿਵੇਂ ਬਾਂਸਰੀ ਵਜਾਉਣ ਵਾਲੇ ਦੀ ਥੁੱਕ ਨੱਲੀ ਵਿੱਚ ਫਸ ਗਈ ਹੋਵੇ ਲੋਲੀ ਦੀ ਤਾਲ ਲੁੰਡੇ ਲੁੰਡੇ ਸਾ ਘਿੰਦੀ ਪਈ ਹੈ ਚੌਕੀਦਾਰ ਦਾ ਸਾ ਸੋੜਾ ਥਿਵਣ ਲੱਗ ਪਿਆ ਉਹਦੇ ਦਿਲ ਵਿੱਚ ਆਇਆ ਜੋ ਉੱਠ ਕੇ ਦੇਖ ਛੋੜੇ ਜੋ ਪਾਣੀ ਦਾ ਰਸਤਾ ਕੇਰੀ ਸ਼ਹੀਦ ਕੈਂਦੀ ਪਈ ਹੈ ਪਰ ਉਹਦੇ ਮੂੰਹ ਕੋਲ ਉਠਾ ਨਥਿਆ ਉਹ ਆਪਣੀ ਬਿਲਾਣੀ ਦੀ ਦਲੀਲ ਵਿੱਚ ਤਰਦਾਰੀਆ ਉਹ ਨਿੰਦ੍ਰ ਤੇ ਜਗਾਰੇ ਦੀ ਨੋ ਮੈਨਜ਼ ਲੈਂਡ ਤੇ ਰਿੜਦਾ ਗੁਰਦਾ ਵਧਾਈ ਉਹ ਅੰਬਾਂ ਦੇ ਬਾਗਾਂ ਤੇ ਉੜਦਾਰੀਆ ਕਈ ਸ਼ਾਰਾਂ ਤੇ ਪਖਵਾ ਵਾਂਗੂ ਲੰਘਾ ਜਨਤਰੰਗ ਦੇ ਧਾਰ ਢਿੱਲੇ ਤੇ ਵਤ ਤਰਟਣ ਲੱਗ ਪਏ ਉਹ ਹਵਾ ਦੇ ਨਿਕਲਦੇ ਹੋਏ ਫੁਕੜੇ ਵਾਂਗੂ ਸ਼ਰ ਸ਼ਰ ਕਰਕੇ ਉਡਾ ਟਿਖੇ ਟਿਖੇ ਹਵਾਇਚ ਗੋਲ ਗੋਲ ਉਹ ਗੁਰਦਾ ਤੇ ਛੁਸ ਕਰਕੇ ਡਗਰ ਤੇ ਆਪਿਆ ਉਹ ਚਾਲੇ ਤੇ ਦੀਆਂ ਦੀ ਚਿਰਚਿਰ ਦੇ ਸੰਗਾ ਤੇ ਚ ਪਾਣੀ ਦਾ ਆਲਾ ਇਵੇਂ ਆਂਦਾ ਪਿਆ ਹਈ ਜਿਵੇਂ ਕੋਈ ਦੇ ਉਲਟੀ ਕਰੇਂਦਾ ਪਿਆ ਹੋਵੇ ਮੇਵੇ ਖਾਨ ਟਾਰਚ ਚਈ ਤੇ ਨਹਿਰ ਦੇ ਪਾਸੇ ਬਾਲ ਉਸ ਪਹਿਲੀ ਨਜ਼ਰ 'ਚ ਉਨੀਆਂ ਕੁਮਾਨੀਆਂ ਨਿੰਦਰਾਈਆਂ ਅੱਖੀਂ ਕੁਝ ਨਾ ਦੇਖ ਸਕੀਆਂ ਥੋਲੀ ਕੋਸ਼ਿਸ਼ ਦੇ ਬਾਅਦ ਉਹਨੂੰ ਮਲੂਮ ਥਿਆ ਜੋ ਕੋਈ ਸ਼ੈ ਪਾਣੀ ਦੀ ਰਹਾ ਡੱਕੀ ਖੜੀ ਹੈ ਉਹ ਲੋਹੇ ਦੀ ਪੁਲੀ ਤੇ ਖੜਾ ਬਾਸ ਵਾਲੀ ਡਾਂਗ ਨਾਲ ਰੁਕਾਵਟ ਬਣਾਣ ਲਈ ਸ਼ਾਇਕ ਨੂੰ ਢਕਾ ਨਿੱਤਾ ਜੋ ਉਹ ਲੁੜੀ ਬਣੇ ਪਰ ਉਹਨੂੰ ਇਵੇਂ ਲਗਾ ਜਿਵੇਂ ਉਹ ਸ਼ਾਇ ਮਾਸ ਦੀ ਬਣੀ ਹੋਵੇ ਉਹ ਟਾਰਚ ਦੱਸੋ ਜਿਹੜਾ ਉਹਦੇ ਉੱਤੇ ਕੀਤਾ ਤਾਂ ਉਹ লাশ ਨਿਕਲੀ ਪਾਣੀ ਜਾਂ ਕੋਲ ਕਪੜੇ ਛਿੱਲ ਗਿਆ ਹਾਈ ਮੇਰੇ ਖਟੜੇ ਦੀ ਚਿਕ ਦਾ ਰਸਾ ਕੱਢ ਕੇ লাশ ਦੇ ਪੇਰੇ ਨਾਲ ਬਧੋਸ ਤੇ ਵੱਡੇ ਅਜ਼ਾਬਾਂ ਨਾਲ লাশ ਨੂੰ ਪਾਣੀ ਕੋਲ ਕਢੋਸ ਆਪਣੀ ਮੰਜੀ ਤੇ ਲਟਾ ਕੇ ਹੁੰਦੇ ਉਤੇ ਬੋਛਣੀ ਵਿਛਾ ਦਿੱਤੋਸ ਮੁਰਦੇ ਦੀ ਸੰਗਤ ਵਿੱਚ ਮੇਵੇ ਕੋ ਨਿੰਦਰ ਨਹੀਂ ਆਂਦੀ ਤੇ ਡੱਗਰ ਤੇ ਬਹਿ ਕੇ ਉਹ ਯਕੀ ਰਾਤ ਅੱਖੀਆਂ ਵਿੱਚ ਕੱਢੀ ਫਜਰ ਵੇਲੇ ਪੁਲਸ ਆਈ ਉਹਨਾਂ লাশ ਕੋ ਗੰਢੀ ਸਟਾ ਤੇ ਨਾਲ ਮੇਵੇ ਖਾਨ ਕੋ ਵੀ ਵੱਠੀ ਗਏ ਥਾਣੇ ਪਹੁੰਚ ਕੇ ਉਹਨਾਂ ਮੇਵੇ ਕੋ ਛਤ ਨਾਲ ਅਪੁੱਠਾ ਲੜਕਾਇਆ ਉਹਦੀਆਂ ਮੁੱਛਾਂ ਪਟੋਨੇ ਤੇ ਉਹਦੀ ਚੰਗੀ ਮੱਲਣ ਕਢੋਨੇ ਮੇਰੇ ਖਾਨ 4 ਮਹੀਨੇ ਮਿਆਵਾਲੀ ਜੇਲ੍ਹ ਵਿੱਚ گزارੇ ਜੇਲ੍ਹ ਕੋਲ ਵੱਲਣ ਦੇ ਬਾਅਦ ਕੁਝ ਦਿਨ ਘਰ ਰਿਆ ਤੇ ਵਤ ਨਹਿਰ ਦੀ ਰਖੀ ਤੇ ਹਾਜ਼ਰ ਥੀ ਗਿਆ ਬੰਦੀ ਦੀ وجہ ਕੋਨ ਨਹਿਰ ਵਿੱਚ ਪਾਣੀ ਕੋਨਾ ਹਾਈ ਭਲ ਸਫਾਈ ਵਾਲੀ ਮਸ਼ੀਨਾ ਤੇ ਮਜ਼ਦੂਰ ਐ ਤੇ ਨਹਿਰ ਦੇ ਗਲ ਤੇ ਮਟਗਾ ਤੇ ਸਿਲੀਆਂ ਦੇ ਟੋਟਿਆਂ ਦੇ ਢੇਗ ਲਾ ਕੇ ਲਗੇ ਜਾਇ ਥੋਲੇ ਦਿਨਾਂ ਬਾਅਦ ਨਹਿਰ ਵਿੱਚ ਪਾਣੀ ਖੋਲ ਲਿਤਾ ਗਿਆ ਮੇਵਾ ਖਾਨ ਹੈਡ ਦੀ ਪੁਲ ਤੇ ਖੜਾ ਪਾਣੀ ਕੋ ਆਪਣੇ ਪਾਸੇ ਆਂਦਾ ਡੇਧਾ ਪਿਆਹਾ ਪਾਣੀ ਧੂੜ ਮਿੱਟੀ ਤ੍ਰਿਮਾ ਕੀੜੀਆਂ ਤੇ ਕੱਖਾਂ ਕੋ ਚਈ ਭੱਜਦਾ ਆਂਦਾ ਵਤ ਹੌਲੇ ਹੌਲੇ ਪਾਣੀ ਦੀ ਸਤਾ ਉੱਚੀ ਥਿੰਦੀ ਗਈ ਪਾਣੀ ਨਹਿਰ ਦੀਆਂ ਵਖਿਆ ਕੋ ਭਰ ਦਿੱਤਾ ਪਰ ਮੀਵੇ ਖਾਨ ਕੋ ਇਵੇਂ ਲੱਗਦਾ ਪਿਆਹਾ ਜਿਵੇਂ ਪਾਣੀ ਉਤੇ ਕਈ ਲਾਸ਼ਾਂ ਤਰਦੀਆਂ ਆਂਦੀਆਂ ਆਵੈ ਅੱਜ ਨਹਿਰ ਦੇ ਝਰਨੇ ਵਿੱਚ ਨਾ ਜੁਮਾਰਾਲਾ ਢੋਲ ਆਈ ਤੇ ਨਾ ਲੋਲੀ ਉਨਕੋ ਡਿਊਟੀ ਤੇ ਆਏ 16 ਦੀ ਥੀ ਗਏ ਹਨ ਕੋਈ ਡਿਗਰੀ ਦਾ ਵੇਲਾ ਹ ਨਹਿਰਿ ਛਲਾਸ਼ ਤਰਦੀ ਆਂਦੀ ਹੈ ਮੇਵੇ লাশ ਕੁ ਡਾਂਗ ਪੋੜੀ ਤੇ ਉਨਕੋ ਅਗੂ ਤੇ ਠੇਲ ਦਿੱਤੋਸ ਉਹਲਦਾ ਆਪਣੀ ਕੋਠੀ ਵਿੱਚ ਵੱਲ ਆਇਆ ਤੇ ਰੈਡੂ ਲਾ ਕੇ ਬਹਿ ਗਿਆ ਵੇਲੇ ਦੀ ਨਦੀ ਵਾਂਦੀ ਰਹੀ ਪੰਜਵੇਂ ਸਾਲ ਦੇ ਅਰਸੇ ਵਿੱਚ ਮੇਵਾ 14 15 ਮੁਰਦਿਆਂ ਨੂੰ ਡਾਂਗ ਦਿਆ ਚੋਕਾਂ ਦੇ ਕੇ ਅਗੂ ਤੇ ਠੇਲ ਚੁਕਾਈ ਹਾਰ ਦਾ ਮਹੀਨਾ ਹਾ ਰਾਤ ਦੇ ਕੋ 11 12 ਹੋਸਨ ਇੱਕ লাশ ਹੈਡ ਤੇ ਆ ਕੇ ਅੜ ਗਈ ਮੇਵੇ ਡਾਂਗ ਸੰਭਾਲੀ ਤੇ লাশ ਨੂੰ ਅਗੋ ਤੇ ਲੋਡ ਦਿੱਤਸ 2 3 ਘੰਟੇ ਬਾਅਦ ਕੁਝ ਲੋਗ ਫਟਕਣਾ ਤੇ ਉੱਥਾ ਪਹੁੰਚੇ ਉਹਨਾਂ ਹੈਡ ਦੇ ਚਾਰ ਚਧਾਰਾਂ ਟਾਰਚ ਬਾਲੀ ਵਤ ਉਹਨਾਂ ਮੇਵੇ ਨੂੰ ਜਗਾਇਆ ਨਹਿਰ ਵਿੱਚ ਕੋਈ লাশ ਤਨਵੀ ਦਿੱਠੀ ਇੱਕ ਆਦਮੀ ਪੁੱਛਾ ਨਹੀਂ ਮੇਵੇ ਖਾਨ ਵੱਲੀ ਦਿੱਤੀ ਤੂੰ ਕਿਰੇ ਵੇਲੇ ਸੁਤਾ ਹਵੇਂ ਆਦਮੀ ਸਵਾਲ ਕੀਤਾ ਇਹ ਕੋਈ 2-3 ਘੰਟੇ ਪਹਿਲੇ ਮੇਵੇ ਆਪਣੀ ਘੜੀ ਤੇ ਨਜ਼ਰ ਸੱਟੀ ਜੇਕਰ ਕੋਈ লাশ ਤਰਦੀ ਹੋਈ ਨਸੀ ਜੀ ਤਾਂ ਨਬ ਛੋੜੇ ਅਸਾ ਥੋਲੀ ਦੇਰ ਵਿੱਚ ਵਾਪਸ ਵਲਦੇ ਹਨ ਆਦਮੀਆਂ ਫਟਕਣਾ ਕੁਲਮੇ ਤੇ ਰਗਮਕਾਇਆ ਮੇਵੇ ਕੋ ਇੱਕ ਸੋਚ ਆਈ ਜੋ ਉਹਨਾਂ ਆਦਮੀਆਂ ਕੋ ਦਸਾ ਦੇਵੇ ਜੋ ਇੱਕ লাশ ਹੈਡਪਾਰ ਕਰ ਚੁੱਕੀ ਹੈ ਵਤ ਕੁਝ ਸੋਚ ਕੇ ਚੁਪਰੀਆ ਮੇਵਾ ਆਪਣੇ ਰੇਡੂ ਤੇ ਗਾਵਣ ਸੁਣਦਾ ਬੈਠਾ ਹਾ ਨੀ ਲਾਟ ਪਲਾਟ ਹੋਸੀ ਪਾਣੀ ਦੇ ਝਰਨੇ ਦੀ ਸੁਰਿਚ ਖਲਲ ਆਇਆ ਰੇਡੀਓ ਤੇ ਉਹਦਾ ਮਨ ਭਾਵਣਾ ਗਾਵਣ ਚਲਦਾ ਪਿਆ ਹ ਇਹ ਗਾਵਣ ਮੁਕ ਵਈ ਵਤ ਨਹਿਰ ਦਾ ਹਾਲ ਚਾਨਾ ਮੇਰੇ ਆਪਣੇ ਢਿਲ ਵਿੱਚ ਆਖਾ ਪਰ ਉਹ ਗਾਵਣ ਦੇ ਬਾਅਦ 부ਜਾ ਗਾਵਣ ਵੀ ਬਹੁਤ ਵਧੀਆ ਹ ਇਹਨੇ ਬਾਦ ਵਾਲੇ ਗਾਵਣ ਵੀ ਸੋਹਣੇ ਹਨ ਤੇ ਉਹ ਰੇਡੀਓ ਕੋ ਕੰਨ ਕੋਲ ਨਾ ਹਟਾਇਆ ਛਕੜਿਚ ਖਬਰਾਂ ਦੀ ਟਿੰਟਾ ਟਿੰਟਾ ਵਾਲਾ ਸਾਜ਼ ਵਜਣ ਸ਼ੁਰੂ ਥਿਆ ਤਾ ਉਹ ਵੀ ਆਪਣੀ ਝਾ ਕੋਲ ਉਠਾ ਤੇ ਨਹਿਰ ਦੋ ਦੀਤ ਭਵਾਇ ਉਸ ਇਕ লাশ ਅਮੁੰਦੀ ਤਰਦੀ ਖੜੀ ਆਈ লাশ ਜਵਾਨ ਰਿਸਿੰਦੀ ਪਈ ਆਈ ਮੇਰੇ ਡਾਂਗ ਨੱਪੀ ਤੇ লাশ ਦੇ ਪਾਸੇ ਆਇਆ ਉਹਦੇ ਦਿਲ ਵਿੱਚ ਆਇਆ ਜੋ লাশ ਕੋ ਉਪਤਰਾ ਕੇ ਦੇਖੇ ਪਰਵਤ ਬਗੈਰ ਸੋਚੇ লাশ ਕੋ ਚੌਂਕ ਦੇ ਕੇ ਅਗੂ ਤੇ ਟੋਰ ਦਿੱਤ ਉਸ ਅਰੇ ਉਤੇ ਖਬਰਾਂ ਮੁਗਈਆਂ ਹਨ ਤੇ گاਵਣ ਵਲਾ ਕੋਲ ਸ਼ੁਰੂ ਥੀ ਗਏ ਹਨ नहर का रखा रेडु को सीने ते रख के खटड़े ते रिड़ गया कुफ्ता कजा हो सी मेवे दा नंडा पुत्र ते भिरा फटकण को गम ने हेड ते आ गए बाबा बाबा मेवे दे पुत्र हकल मारी खैर शाना पुत्रा खैर है। मेवे कोठी दी मोरी को झाती पाती लाला नहर लुड़ गए मेवे दे पुत्र रोनी अला आखा हैं केरे वेले ਮੇਵੇ ਪੁੱਛਾ ਪੇਸ਼ੀਂ ਦੀ ਗਰਵੇਲੇ ਲਾਸ਼ ਇਥੋਂ ਲੰਗੀ ਤਨੀ ਮੇਵੇ ਦੇ ਪੁੱਤਰ ਪੁੱਛਾ ਪੀਉ ਕੋਈ ਵੱਲੀ ਨਦੀ ਤੇ ਦੂਜੇ ਨੇ ਉਹਨਾਂ ਲਾਸ਼ ਲਈ ਆਲੇ ਹੈਡ ਤੇ ਵੰਜ ਨਪੀ